सतगुरु कह रहे खालसा मेरा रूप है खास के खालसे कई प्रकार के हो जाने किसी ने तो केस रखे ने दाढ़ी नहीं रखी किसी ने दाढ़ी नहीं रखी केस नहीं रखे वो कहना मैं सहज धारी हाँ कहना पता नहीं कह रहे सहज कितों आ गया सानू 30-40 साल हो चले मत्थे रगड़दिया मेहनत करदिया सानू सहज अजे प्राप्त नहीं होया उन्होंने सिर बना के सहज प्राप्त हो गए दाढ़ी बना के सहज प्राप्त हो गया मैं तो हैरान होना जो कहना मैं सहज धारी हाँ मैं ये अमृतधारी ने तो सहज धारी हाँ सहज का मतलब की है सहज अवस्था प्राप्त हो गई चौथे पद में पहुंच जाना वाहगुरु जी का मिलाप हो जाना उन्होंने कहते सहज पद सहज पहुंच जा हूँ कोई भाई दौड़ नहीं सब कुछ खत्म हो गया कोई परमात्मा ही रह गया दौड़ पाई सारी खत्म हो गई पहले समझती सहज है कि सहज कितों आ गया आने सहजधारी एक दिन आ पिछे जो मैं अजीत अखबार फोटो देखी से जुतियां पेंदियां है सहजधारियों का प्रधान बनया सहजधारियों की कोई संस्था बनाई है चंडीगढ़ का है अजीत अखबार फोटो जो पीछा पी सी जुतियां पेंदियां थोड़ी सहज अवस्था है तो खालसा मेरे रूप है खास जो गुरु गोबिंद सिंह केस आ गए निदारी है सानू तो रखनी पैनी है सवाल ही नहीं फिर मैंने किसी ने पूछ केस क्यों रख दो मैं मैनू की पता है बड़ी छेती नबेड़ दिता मैनू की पता क्यों रख दिया मेरे गुरु ने कहा ना केस रख जे ये पूछना है तेन पंजा प्यारे पूछा है ना गुरु हाजर नाजर है ना गुरु कि चला गया इतने साधा गुरु तो गया ही नहीं गुरु ने कहा संस्था बना दी है सदा हजूर हाजिर नाजिर उन्होंने वरत रहा है जो तेन कुछ शंका है तो उसे जाके दूर कर लेना मैंने कल क्यों पुछदा सिख लिये तो गुरु का हुक्म ही सब कुछ है ना गुरु ने कहता जाते जाते गुरु हरगोबिंद साहब चलते ने पै जाते नाल संगत आ एक सिख नूं एवें कहता मुंह चू बचन निकल के सतगुरु दे ठहर उत्थे ही ठहर गया खड़ा रहा दो तीन दिन खड़ा ही रहा उस सिखा ने देखा इतने ही खड़ा है तीन दिन पिछले ने खड़ा ही है उन्हें पूछा तू इतने खड़ा कहता गुरु जी कह गए ठहर जा खड़ गया सतगुरु बचन कमाओ ने यह सीखी आ गुरु कहता केस रख तो सिख के क्यों रखा यह सीखी नहीं है गुरु की मत तू ले भगत बिना गुरु कहता गुरु ने कहा केस चाहिए नहीं तो चाहिए उदा तो केस जन्म तो ही नहीं ना जब बच्चा जन्म लेता केस नाल ही जन्म लेंगे छोटे छोटे केस होंगे ने शीश के बच्चे दे नाल ही आए ने काल पुरख वालों ही आए ने काल पुरख ने ही दिते ने काल पुरख का अपना ही स्वरूप हो तुसी कोई होर नहीं जी जब बच्चा पैदा होंगे ना संत पैदा होंगे बाणी पढ़ बाणी कहती मात गर्भ में अपन सिमरन मेरे तहां तुम राखण हारे उत्थे कौन रखा कर दे स्वास स्वास सिमरन कर दे मुख थले पैर उपड़े संदरो कुहतड़े थाए सो धनी क्यों सारे उधरे दिसते नाए माता दे पेट विच स्वास स्वास भक्ति करदा ते जिहड़ा स्वास स्वास भक्ति करदा उहनूं की गुरबाणी कहिंदी है जिन्हां सास गिरास ना विसरै हर नामा मनमंत धन सही नानका पूरन सोई संत इहदा मतलब माता दे गर्भ विच पूरन संत सी स्वास स्वास सिमरन करदे सी असीं पूरे संत सी जो संसार चाहे पूरे संत पैदा स्वास स्वास सिमरन करदे पैदा हुण जो असीं हाँ सानूं किहने बणाया समाज ने बनाया माता पिता ने बनाया स्कूल वाले ने बनाया मास्टर ने बनाया प्रोफेसर ने बनाया आंढ़िया गुआढ़िया ने बनाया जो भी बनाया संत तू किधर का सफर तो करना सी संत तू फिर संत विच ही लीन होना सी कालपुर विच लीन होना सी सफर तो साडा यह सी जिंदगी का हर जप हर सेती रलिया जिंदगी का सफर तो यह सी कि वाहिगुरु ने कहा जा संसार से तेरा शौक है तुम जाना जाना जा उत्थे जाके सिमरन करके फिर मेरे चा जा वापस आ जा परमात्मा का नाम सिमरन करके पर दुनिया ने जो ही असी दूजे पैरे रहन के वंजारिया मित्रा विसर गया ध्यान हथों हथ नचाइए वंजारिया मित्रा जो जस्ता करका मां कहती मेरा पुत है प्यो कहता मेरा पुत है भैन कहती मेरा प्याज भाई कहता मेरा प्याज कोई इधर खिंच के लै जाता कोई सब कोई यही दसदा मैं तेरा खिलौना है आ तेरी किताब आ तेरा पेन है सब कोई यही दसदा है ना तेरी साइकिल है अभी कहना मेरी साइकिल है बच्चा कहना मेरी साइकिल है मैं हाथ ला देना किसी ने पर कभी किसी ने यह दसिया भी है तेरा वाहगुरु भी है जिद ना तू विछड़ गया इतने ही सारी खसर गई इतों ही बन गए परमात्मा सी वाहगुरु सी संत सी बन गए स्थान
ਤੇ ਹੁਣ ਚੇਤਨ ਬਣਿਆ ਹੁਣ ਫਿਰ ਇਹ ਸਫ਼ਰ ਅੱਗੇ ਸ਼ੁਰੂ ਹੈ ਚੇਤਨ ਤੂੰ ਫਿਰ ਹੁਣ ਆਦਮੀ ਬਣਨਾ ਮਨੁੱਖ ਬਣਨਾ ਮਨੁੱਖ ਦਾ ਸਫ਼ਰ ਸਫ਼ਰ ਸ਼ੁਰੂ ਕਰਨਾ ਚੇਤਨ ਵਾਲੇ ਕੰਮ ਨਹੀਂ ਕਰੀ ਜਾਣੇ ਤੇਰੇ ਜਿਉਂ ਬੇਤਾਲੇ ਆ ਬੇਤਾਲੇ ਨਹੀਂ ਫਿਰੇ ਜਾਣ ਗੁਰੂ ਨੇ ਜੀਵਨ ਦਿੱਤਾ ਤੈਨੂੰ ਸਮਝਣਾ ਹੈ ਇਹ ਸਫ਼ਰ ਨੂੰ ਸਮਝਣਾ ਹੈ ਜ਼ਿੰਦਗੀ ਦੇ ਸਫ਼ਰ ਨੂੰ ਸਮਝਣਾ ਹੈ ਸੰਤ ਪੈਦਾ ਹੋਏ ਸੀ ਇੱਥੇ ਅੱਜ ਮੈਂ ਕੀ ਹਾਂ ਮੈਂ ਆਪਣਾ ਦੇਖ ਸਕਦਾ ਮੈਂ ਕੀ ਹਾਂ ਮੈਨੂੰ ਆਪਣਾ ਪਤਾ ਹੈ ਮਨ ਜਾਣਨ ਸਭ ਆ ਜਾਣਤ ਹੀ ਔਗਣ ਕਰੇ ਕਾਹੇ ਕੀ ਕੁਸਲਾ ਹੱਥ ਆਦਿ ਦੀਪ ਕੋਹੇ ਪਰ ਸਭ ਨੂੰ ਪਤਾ ਮੈਂ ਕਿੱਥੇ ਖੜਾ ਹਾਂ ਹਰ ਇੱਕ ਨੂੰ ਪਤਾ ਅੰਦਰ ਦੀ ਗੱਲ ਸਭ ਨੂੰ ਪਤਾ ਕੁਛ ਜੀਵਨ ਸਾਡਾ ਸਾਨੂੰ ਆਪਣੇ ਆਪ ਨੂੰ ਪਤਾ ਕੁਛ ਲੋਕਾਂ ਨੂੰ ਪਤਾ ਕੁਛ ਪਰਮਾਤਮਾ ਨੂੰ ਉਹਦਾ ਹਿੱਸਾ ਪਤਾ ਤੋ ਜਿਹੜਾ ਹਿੱਸਾ ਸਾਨੂੰ ਪਤਾ ਉਹ ਕਈਆਂ ਲੋਕਾਂ ਨੂੰ ਨਹੀਂ ਪਤਾ ਅਸੀਂ ਲੋਕ ਦੁਨੀਆ ਤੋਂ ਛਪਾ ਕੇ ਕਰਦੇ ਪਰ ਪਰਮਾਤਮਾ ਨੂੰ ਉਹਦਾ ਵੀ ਪਤਾ ਵਾਹਿਗੁਰੂ ਉਹ ਵੀ ਜਾਣਦਾ ਘੱਟ ਘੱਟ ਕੇ ਅੰਤਰ ਕੀ ਜਾਣ ਭਲੇ ਬੁਰੇ ਕੀ ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰੇ ਸਾਡਾ ਸਫ਼ਰ ਹੈ ਇਹ ਜ਼ਿੰਦਗੀ ਦਾ ਅਸੀਂ ਸੰਤ ਆਏ ਸੀ ਸੰਸਾਰ 'ਤੇ ਗੁਰੂ ਗੁਰੂ ਜਪਦੇ ਆਏ ਸੀ ਵਾਹਿਗੁਰੂ ਜਪਦੇ ਸਿਮਰਨ ਕਰਦੇ ਸੰਸਾਰ 'ਤੇ ਪੈਦਾ ਹੋਏ ਸੀ ਸੰਸਾਰ ਨੇ ਸਾਨੂੰ ਤੋੜ ਦਿੱਤਾ ਧਿਆਨ ਤੋੜ ਦਿੱਤਾ ਧਿਆਨ ਵਿੱਚੋਂ ਨਿਕਲ ਗਿਆ ਪਰਮਾਤਮਾ ਵਿੱਚੋਂ ਨਿਕਲ ਗਿਆ ਦੁਨੀਆ ਲੱਗੀ ਹੁਣ ਸਫ਼ਰ ਸ਼ੁਰੂ ਕਰ ਲਓ ਜਿਹਨਾਂ ਨੇ ਕਰ ਲਿਆ ਠੀਕ ਹੈ ਜਿਹਨੇ ਨਹੀਂ ਕੀਤਾ ਹੁਣ ਸ਼ੁਰੂ ਕਰ ਲਈਏ ਕਦੇ ਵੀ ਅਸੀਂ ਦੂਰ ਨਹੀਂ ਹਾਂ ਕਦੇ ਵੀ ਪਰਮਾਤਮਾ ਤੋਂ ਦੂਰ ਨਹੀਂ ਕੋਈ ਬੰਦਾ ਸੋਚੇ ਮੈਂ ਤਾਂ ਬਹੁਤ ਪਾਪ ਕਰ ਲਏ ਨੇ ਅਤੇ ਮੈਂ ਸ਼ਾਇਦ ਪਰਮਾਤਮਾ ਨੂੰ ਨਹੀਂ ਮਿਲ ਸਕਦਾ ਇਹ ਨਹੀਂ ਕੋਈ ਗੱਲ ਹੈ ਪਾਪ ਬਣੇ ਉਹਨੇ ਕੀਤੇ ਕੌਦੇ ਰਕਸ਼ ਨੇ ਕੀਤੇ ਬਣਿਆ ਨਹੀਂ ਕੀਤੇ ਪਰ ਜਦੋਂ ਗੁਰੂ ਮਿਲ ਗਿਆ ਜਦੋਂ ਗੁਰੂ ਸਿਧਾਂਤ 'ਤੇ ਖੜ੍ਹੇ ਹੋਵੇ ਉਹੀ ਸੰਤ ਬਣ ਗਏ ਪਰ ਮਿਲਦੇ ਆ ਢਿੱਲ ਨਹੀਂ ਲੱਗਦੇ ਪਰਮਾਤਮਾ ਮਿਲਣ ਤੋਂ ਕਿਹਾ ਕੋਈ ਬਹੁਤ ਜ਼ਿਆਦਾ ਸਮਾਂ ਨਹੀਂ ਲੱਗਦਾ ਤੁਹਾਡਾ ਇੰਨਾ ਸੀਗਾ ਵੀ ਬੰਦੇ ਕਹਿੰਦੇ ਨੇ ਖਾ ਜਾਂਦਾ ਸੀ ਤਰ ਤੜਕੇ ਤੁਹਾਨੂੰ ਇਹ ਵੀ ਪਤਾ ਮਰਦਾਨਾ ਜੀ ਨੂੰ ਵੀ ਉਹਨੇ ਤੇਲ ਵਿੱਚ ਸੁੱਟ ਦਿੱਤਾ ਸੀ ਕੜਾਹੀ ਦੇ ਪਰ ਤੇਲ 'ਚ ਤਪੜਿਆ ਕੜਾਇਆ ਸੀ ਅਤੇ ਮਰਦਾਨਾ ਜੀ ਨੂੰ ਚੱਕ ਕੇ ਤੇਲ 'ਚ ਮਾਰਿਆ ਉਹਨੇ ਚੁੱਕ ਗੁਰੂ ਨਾਨਕ ਸਾਹਿਬ ਦੀ ਮਿਹਰਬੰਦਗੀ ਸੀਗੀ ਮਰਦਾਨਾ ਜੀ ਦੇ ਪਾਸ ਮਿਹਰ ਸੀ ਗੁਰੂ ਨਾਨਕ ਸਾਹਿਬ ਦੀ ਉਹ ਤਪਤ ਕੜਾਹਾ ਬੁੱਝ ਗਿਆ ਉਹ ਸੀ ਤਲ ਨਾ ਹੁੰਦੀ ਕਲਯੁਗ ਤੱਤਾ ਜੀ ਸਾਰਾ ਕੁਛ ਹੀ ਗਰਮ ਹੈ ਭਾਵੇਂ ਪਹਾੜਾਂ 'ਚ ਆ ਗਏ ਹਾਂ ਪਰ ਅੰਦਰ ਦੀ ਗਰਮੀ ਨਹੀਂ ਜੋ ਮਿਟ ਸਕਦੀ ਬਾਹਰੋਂ ਠੰਡ ਜ਼ਰੂਰ ਲੱਗੇਗੀ ਚੰਦਨ ਚਾਂਦ ਨ ਸਰਦ ਰੁੱਤ ਮੂਲ ਨਾ ਮਿੱਟੀ ਕਾਹਮ ਭਾਵੇਂ ਜਿੰਨੀ ਮਰਜ਼ੀ ਸਰਦ ਰੁੱਤ ਕਹਿੰਦੇ ਨੇ ਥੋੜ੍ਹੀ ਥੋੜ੍ਹੀ ਠੰਡ ਜਿੱਦਾਂ ਦਾ ਇੱਥੇ ਮੌਸਮ ਚਾਂਦਨੀ ਰਾਤ ਹੋਵੇ ਥੋੜ੍ਹੀ ਥੋੜ੍ਹੀ ਠੰਡ ਹੋਵੇ ਚੰਦਨ ਦੀਆਂ ਸੁਗੰਧੀਆਂ ਹੋਣ ਚੰਦਨ ਚਾਂਦ ਚੰਦ ਚੜਿਆ ਹੋਵੇ ਸਰਦ ਰੁੱਤ ਹੋਵੇ ਪਰ ਮਹਾਰਾਜ ਕਹਿੰਦੇ ਅੰਦਰ ਦੀ ਤਪਸ਼ ਨਹੀਂ ਮਿਟ ਸਕਦੀ ਮੂਲ ਨਾ ਮਿਟੇ ਕਾਮ ਅੰਦਰੋਂ ਨਹੀਂ ਠੰਡਾ ਹੋ ਸਕਦਾ ਕਿਵੇਂ ਹੋਏਗਾ ਸੀਤਲ ਥੀਵੇ ਨਾਨਕਾ ਜਪੰਦਰੋ ਜੇ ਠੰਡਾ ਹੋਣਾ ਕਰ ਕਾਤੀ ਠੰਡਾ ਹਰਨਾ ਹੋ ਸਿਮਰ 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 ਸੁਖ ਸੁਖ ਚਾਹੀਦਾ ਸਾਨੂੰ ਤੋ ਆਪਾਂ ਸਫ਼ਰ ਸ਼ੁਰੂ ਕੀਤਾ ਸੰਤ ਤੋਂ ਜੋ ਬਣ ਗਏ ਹੁਣ ਬਣ ਗਏ ਕੋਈ ਗੱਲ ਨਹੀਂ ਹੁਣ ਫਿਰ ਸ਼ੁਰੂ ਕਰ ਲਈਏ ਮਨੁੱਖ ਬਣੀਏ ਜਨਮਾਨਸ ਤੇ ਦੇਵ ਤੇ ਕੀ ਇਹ ਕਰਤ ਨਾ ਲਾਗੀ ਫਿਰ ਪਰਮਾਤਮਾ 'ਚ ਅਸੀਂ ਲੀਨ ਹੋ ਸਕਦੇ ਹਾਂ ਕਦੇ ਵੀ ਅਸੀਂ ਪਰਮਾਤਮਾ ਤੋਂ ਦੂਰ ਨਹੀਂ ਹੈਗੇ ਕਿਉਂਕਿ ਉਹ ਤਾਂ ਸਦਾ ਹਜ਼ੂਰ ਹੈ ਉਡੀਕ ਰਿਹਾ ਤੁਹਾਨੂੰ ਕਦੋਂ ਮੇਰੇ ਚਰਨ ਦੀ ਉਡੀਕ ਰਿਹਾ ਅਸੀਂ ਨਹੀਂ ਕਦਮ ਪੁੱਟੇ ਚਰਨ ਸ਼ਰਨ ਗੁਰ ਏਕ ਪਿੰਡਾ ਗਏ ਚਲ ਸਤਿਗੁਰੂ ਕੀਮਤੀ ਗੱਲ ਕਹੀ ਭਾਈ ਗੁਰੂ ਉਡੀਕ ਰਿਹਾ ਕਦੋਂ ਸਿੱਖ ਇੱਕ ਕਦਮ ਪੁੱਟੇ ਤਾਂ ਮੈਂ ਕਰੋੜ ਕਦਮ ਇਹਨੂੰ ਅੱਗੋਂ ਲੈ ਲਾ ਉਡੀਕ ਰਿਹਾ ਪਰ ਇੱਥੇ ਇੱਕ ਜ਼ਰੂਰੀ ਗੱਲ ਹੈ ਇੱਕ ਕਦਮ ਸਾਨੂੰ ਹੀ ਪੁੱਟਣਾ ਪਏ ਪਹਿਲਾਂ ਸਾਨੂੰ ਹੀ ਗੁਰੂ ਕੋਲ ਜਾਣਾ ਪਏ ਲੋੜ ਸਾਨੂੰ ਹੈ ਨਾ ਗੁਰੂ ਵੀ ਲੋੜ ਪਏਗੀ ਲੋੜ ਸਾਨੂੰ ਹੈ ਗੁਰੂ ਅਸੀਂ ਲੀਨ ਹੋਣਾ ਪਏ ਇੱਕ ਕਦਮ ਉਹਦੇ ਵੱਲ ਪੁੱਟੋ ਉਹਦਾ ਬਾਹਾਂ ਖਿਲਾਰ ਕੇ ਖੜਾ ਹੈ ਅਸੀਂ ਪੜ੍ਹਦੇ ਹਾਂ ਨਾ ਅਸੀਂ ਰੋਜ਼ ਖੜ੍ਹੇ ਹੋ ਕੇ ਕਹਿੰਦੇ ਹਾਂ ਬਖਸ਼ ਲੈ ਅੱਜ ਵੀ ਸ਼ਬਦ ਪੜ੍ਹਦੇ ਬਖਸ਼ ਲੈ ਬਖਸ਼ ਲੈ ਉਹਦੇ ਬਖਸ਼ਣ 'ਚ ਢੇਰ ਨਹੀਂ ਹੈ ਸਿੱਖ ਦੇ ਢਹਿਣ 'ਚ ਹੀ ਢੇਰ ਹੈ ਸਿੱਖ ਹੀ ਨਹੀਂ ਢਹਿੰਦਾ ਨਾਨਕ ਗਰੀਬ ਢਹਿ ਪਿਆ ਦੋ ਗਰੀਬ ਹੋ ਕੇ ਅਸੀਂ ਢਹਿੰਦੇ ਕਦੋਂ ਹਾਂ ਉਹ ਤਾਂ ਬਖਸ਼ ਲੈਂਦਾ ਉਹ ਤਾਂ ਜਾਪ ਹੀ ਕਰ ਰਿਹਾ ਜਾ ਬਖਸ਼ਿਆ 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 ਉਹ ਤਾਂ ਘਰ 'ਚ ਹੈ ਹੀ ਨਹੀਂ ਲੋੜਾ ਆ ਜਾਵੇ ਕੋਈ ਆਏ ਕੋਈ ਪਾਪ ਕਰਕੇ ਆ ਜਾਵੇ ਕੋਈ ਪੁੰਨ ਕਰਕੇ ਆ ਜਾਵੇ ਕਿਸ ਤਰ੍ਹਾਂ ਆ ਜਾਵੇ ਆ ਕੇ ਢਹਿ ਪਵੇ ਅੱਗੇ ਤੂੰ ਤੋਬਾ ਕਰ ਦੇਵੇ ਫਿਰ ਉਹ ਬਖਸ਼ ਲੈਂਦਾ ਇਹ ਸਫ਼ਰ ਸਾਡਾ ਸ਼ੁਰੂ ਹੈ ਸੰਤ ਪੈਦਾ ਹੋਏ ਸੀ ਸਮਾਜ ਨੇ ਸਾਨੂੰ ਕੁਛ ਬਣਾ ਦਿੱਤਾ ਜਿਹੜੇ ਜਿਹਨਾਂ ਨੂੰ ਜੋ ਘਰਦਿਆਂ ਨੇ ਸੰਤ ਬਣਾਇਆ ਉਹ ਵੱਡੇ ਭਾਗਾਂ ਵਾਲੇ ਨੇ ਜਿਹਨਾਂ ਦੇ ਘਰਾਂ 'ਚ ਪਹਿਲਾਂ ਕੁਛ ਸਿੱਖੀ ਸੀ
हूँ इतने मैं गल बर्थन दसा भी आम करके एक सवाल मैंने पिछले होंगे ने कई बार पूछा बड़े सालों तो मैं कैंपा से जा रहा तो पूछते हैं भाई साहब अमृत कदों छकना चाहिए सिक्खी कदों धारण करनी चाहिए तो मैं उन्होंने जवाब देना उन्होंने मैं क्या बच्चे के जन्म तो 20 साल पहला बच्चे के जन्म तो 20 साल पहला कि मैं सिख बना देंगे ना सकते हैं जिस बच्चे की मां के कोल सुखमी साहब हाथ च जिस बच्चे की मां ते गुरु गुरु आ वो बच्चा भी गुरु गुरु जपना शुरू कर दे लैके उन्होंने गुरु गुरु जपे दी पहले दिन तो सिख ही होना ਉਹਨੂੰ ਪਹਿਲੀ ਜਦੋਂ ਪਹਿਲੀ ਗੁਰਤੀ ਉਹਨੂੰ ਉਹਨੇ ਅੰਮ੍ਰਿਤ ਦੀ ਦੇਣੀ ਪੰਜਾਂ ਪਿਆਰਿਆਂ ਕੋਲ ਲੈ ਕੇ ਜਾਣਾ ਸਿੱਖੀ ਸ਼ੁਰੂ ਹੀ ਉਦੋਂ ਹੋ ਜਾਣੀ ਜਦੋਂ ਬੱਚਾ ਪੈਦਾ ਹੋਇਆ ਜਿੱਥੇ ਪਹਿਲਾਂ ਅੰਮ੍ਰਿਤ ਸੰਚਾਰ ਹੈ ਉੱਥੇ ਜਾ ਕੇ ਉਹਨੂੰ ਪੇਸ਼ ਕਰਨਾ ਪੰਜਾਂ ਪਿਆਰਿਆਂ ਸਿੱਖੀ ਸ਼ੁਰੂ ਹੋ ਗਈ 20 ਸਾਲ ਪਹਿਲਾਂ ਸ਼ੁਰੂ ਹੋ ਗਈ ਮਾਂ ਸਿੱਖ ਸੀਗੀ ਬੱਚਾ ਆਪੇ ਸਿੱਖ ਸੀ ਇੱਥੇ ਹੀ ਸਾਰੀ ਕਾਲ ਅਸੀਂ ਡਿੱਕੀ ਜਾਂਦੇ ਹਾਂ ਕੋਈ ਨਹੀਂ ਕੇਸ ਰੱਖ ਲਾਂਗੇ ਅਜੇ ਤਾਂ ਛੋਟਾ ਹੈ ਜਦੋਂ ਜਵਾਨ ਹੋ ਗਿਆ ਫਿਰ ਡਰਦਾ ਕਰਨ ਲੱਗ ਜਾਣਾ ਨਸ਼ੇ ਕਰਨ ਲੱਗ ਜਾਣਾ ਬੇਕਾਰਾਂ 'ਚ ਪੈ ਜਾਣਾ ਫਿਰ ਗਾਣੇ ਬੁੱਢਾ ਹੋ ਜਾਣਾ ਮੇਰੇ ਵਰਗਾ ਬੁੱਢਾ ਹੋ ਗਿਆ ਫਿਰ ਉਂਝ ਨਹੀਂ ਬਹਿਣ ਹੋਣਾ ਬੁੱਢਾ ਹੋ ਸ਼ੇਖ ਫਰੀਦ ਕਮਲ ਨਦੀ ਇੱਥੇ ਹੁਣ ਹੱਥ ਪੈਰ ਕੰਬਦੇ ਨੇ ਤੇ ਸਤਿਆ ਗਾਣ ਕੋ ਜਾਂਚੇ ਮੁੱਖ ਦੰਤ ਸਗਲ ਰਸਨ ਸਗਲ ਕਾ ਸਜਾਵ ਤੇ ਮਨ ਮੂਲ ਸਿਮਰ ਸੁਖਦਾਤਾ ਨਾਨਕ ਦਾਸ ਤੇ ਸਮਝਾਵਤ ਨਾਨ ਸਾਹਿਬ ਨੇ ਤੈਨੂੰ ਸਮਝਾ ਰਿਹਾ ਵਾਂ ਮੈਂ ਸਿਮਰਨ ਕਰ ਲਾ ਬੁੱਢੇ ਹੋ ਕੇ ਨਹੀਂ ਹੋਣਾ ਕਾਲੀ ਜੀ ਨੇ ਨਾ ਰਾਵਿਆ ਤੌਲੀ ਰਾਵਿਆ ਕੋਈ ਕਾਰ ਸਾਇੰਸ ਉਪਰੇੜੀ ਰੰਗ ਨਹੀਂ ਵੱਲਾ ਹੋਏ ਨਿਵੇਲਾ ਮੈਂ ਨਵਾਂ ਨੌਜਵਾਨ ਜੇ ਤੁਸੀਂ ਹੁਣ ਨੌਜਵਾਨ ਤੁਹਾਡੇ 'ਚ ਖੂਨ ਹੈ ਤੁਸੀਂ ਚੌਂਕੜੀ ਲਾ ਸਕਦੇ ਹੋ 2-4 ਘੰਟੇ 10 ਘੰਟੇ ਸਮਾਧੀ 'ਚ ਬੈਠ ਸਕਦੇ ਹੋ ਹੁਣ ਪਿਆਰ ਪਾ ਲਾ ਵਾਜੂ ਦਾ ਫਿਰ ਨਿਭ ਜਾਏਗਾ ਤੱਕ ਜੇ ਮੈਂ ਬੁੱਢਾ ਹੋ ਕੇ ਪਾਵਾਂਗਾ ਬੁੱਢਾ ਹੋ ਕੇ ਨਹੀਂ ਪਾਣਾ ਫਿਰ ਇਹ ਕੋਈ ਵਿਰਲਾ ਜਿੱਥੇ ਕਦੇ ਗੁਰੂ ਦੀ ਮਿਹਰ ਹੋ ਗਈ ਇਹ ਕੱਢ ਕਿਹਾ ਮੈਂ ਬੁੱਢਾ ਹੋ ਕੇ ਜਾ